पंजाब सरकार वालों दो नामां वाले पिंडां नूं इक करन दे हुक्म दित्ते जाण ते पिंड चूड़चक वड्डा अते पिंड चूड़चक छोटा दे वासियां वालों सरकार दे फैसले दा विरोध कीता गया। दोहां पिंडां दे निवासियां वालों पिंड चूड़चक विच इकट्ठ कीता गया, जिस विच दोहां पिंडां दे लोकां ने सरकार अगे अपील कीती कि जिवें साडे दो पिंड बने हन ये पिंड उस तरह ही बने रहन। इस इकट्ठ विच शामिल होए चेयरमैन रणधीर सिंह, रेशम सिंह, परमजीत सिंह मैंबर, मगर सिंह, बलविंदर कौर, स्वर्ण सिंह, बिकर सिंह, भाग सिंह, चमकौर सिंह, प्रधान कुलदीप सिंह, जग्गा सिंह, करतार सिंह, बलवीर चूड़चक, जंगीर सिंह अते पिंड दे होर भी मोहतवार लोग हाजिर सन। लगभग 32-33 वोट अपने इधरले नवे चूड़चक दी आ ते इन्नी 34-35-36 करीब वड्डे पिंड चूड़चक दी आ जिहदे मुखी नवरूप सिंह आ ते एड्डी वड्डी वोट च किसी भी तरह 9 बंदे जां 11 बंदे पिंड नूं समां पूरा नहीं दे सकते, पिंड के मसलों को समा पूरा नहीं दे सकते। एडे वे पिंड 18 बंदे जो 18 बंदों तो उतली पंचायत दोनों पिंड वक्रिया वक्रिया पंचायत मिल के उन्हों तो भी एडे वे पिंड समस्या आँदी है। चल तिना राज वधिया गल आ, लेकिन बंदा जो बनता वो जरूर अपना अड्डे जुड़ते जोर ला के कहता भी यार मैं आ भी कर दें आ भी कर दें, सारे काम भी नहीं होंगे अधूरे रह जाते हैं। और संगत बेनती है भी अपने विचार जरूर खुल के रखो इतने आ गए। मैं जो चेयरमैन बनया थी पहली बार दोनों पंचायतों में एक 32 लाख एक 39 हज़ार दिता जी, तो जो 32-39 लाख बन गया दोनों पिंड से अपने जोड़ जाती लगे हो कितने 33 लाख अद्धा ना सारे ये सरकार पॉलिसियां होंगे भी दो पंचायतों को एक कर दौ ता कि पैसे अद्धे देने पे, ये हम अपना संगत ने सोचना फैसला तुम देना भरावो छोटे हाथ चाहिए जो गल सियासतियां कर दें वो भाई अलग अलग आपके वार्डा आपके घर जो गुस्सा गल कर लिया करो, ये होंगे रही गल मुकनिया नहीं मान लो ये आने समय भी यही सोचना गा अपने भजन सिंह ने काम किया ਕੋਈ ਵੀ
करता वा ठीक है कलम तो बहर रहेगा मैं अपने विचार दे रहा बाकी सहमत है मेरे नाल जिन्हें भी आए मुझे सारे सहमत है दोनों सहमत हो बाकी जेडे मुंडे खड़े हैं जिन्हें भी खड़े हैं जो दो वाले तो हाथ खड़े कर दो दो वाले गज के बुलाओ कोई भी रचना वांझी ना रहे वाहेगुरु जी का खालसा वाहेगुरु जी की फतेह। अज का जोड़ा यह एजेंडा ये मेन है अपना पंचायतों की खातर भी दो पिंड होने चाहिए आ जा एक पिंड होना चाहिए ਉਹ ਤੁਸੀਂ ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲ ਕੇ ਗਏ ਆ ਉਹਨਾਂ ਨੇ ਸਾਰਿਆਂ ਨੇ ਆਪੋ ਆਪਣੀ ਰਾਇ ਤੁਹਾਨੂੰ ਦੱਸ ਹੀ ਦਿੱਤੀ ਆ ਕਿਉਂਕਿ ਦੋ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੁਣ ਕੀ ਆ ਤੁਹਾਨੂੰ ਮੈਂ ਦੱਸਦਾ ਇੱਕ ਆਪਣੀ ਜ਼ਮੀਨ ਆ ਜਿਹੜੀ ਉਹ ਕੱਠੀ ਆ ਜ਼ਮੀਨ ਦੇ ਵਿੱਚ ਵੀ ਆਪਾਂ ਆਪਦੀ ਮਰਜ਼ੀ ਨਾਲ ਇੱਧਰ ਬੋਲੀ ਨਹੀਂ ਦੇ ਸਕਦੇ ਉਹ ਉੱਧਰੋਂ ਡਿਸਾਈਡ ਕਰਦੇ ਆ ਬਈ ਇਸ ਤਰੀਕ ਦੀ ਬੋਲੀ ਆ ਤੁਸੀਂ ਆ ਜਾਓ ਉਹਦੇ ਵਿੱਚ ਵੀ ਉਹਨਾਂ ਨੇ ਆਪਣਾ ਆਪਦੀ ਮਰਜ਼ੀ ਨਾਲ ਕਰਨਾ ਜੋ ਵੀ ਕਰਨਾ ਸੋ ਕਹਿਣ ਦਾ ਮਤਲਬ ਇਹ ਆ ਆਪਣਾ ਇੱਕ ਪਿੰਡ ਆ ਜਿਹੜਾ ਜੋ ਵੀ ਕੁਛ ਆਪਣਾ ਇੱਧਰ ਆਉਂਦਾ ਉਹ ਆਪਾਂ ਲੈ ਗਏ ਜੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਹਤੇ ਪਹਿਰਾ ਦੇਈਏ ਬਾਕੀ ਜਿੰਨੇ ਵੀ ਵੀਰ ਭੈਣ ਭਰਾ ਇੱਥੇ ਪਹੁੰਚੇ ਆ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਾਕੀ ਜਿਹੜੇ ਮੇਰੇ ਵੀਰਾਂ ਦੇ ਮਨਾਂ ਦੇ ਵਿੱਚ ਅਫਸੋਸ ਆ ਜਾਂ ਰੋਸ ਆ ਕਿ ਸਾਡੇ ਪਿੰਡ ਦੇ ਵਿੱਚ ਕੰਮ ਘੱਟ ਹੋਇਆ ਉਹਦੇ ਤੁਹਾਨੂੰ ਕਾਰਨ ਪਤਾ ਹੀ ਲੱਗ ਗਿਆ ਅਸੀਂ ਤਾਂ ਜਿੰਨੀ ਜੋਗੇ ਸੀਗੇ ਜਿੰਨਾ ਵੀ ਕੁਛ ਸੀਗਾ ਚਾਹੇ ਪ੍ਰਬੰਧਕ ਲਾ ਕੇ ਕਰਾਇਆ ਚਾਹੇ ਜਿਵੇਂ ਮਰਜ਼ੀ ਕਰਾਇਆ ਪੂਰਾ ਇੱਧਰੋਂ ਇੱਧਰ ਇੱਧਰੋਂ ਇੱਧਰ ਕੋਈ ਵੀ ਨਹੀਂ ਛੱਡੀ ਅਸੀਂ ਇੰਟਰਲੋਕ ਨਹੀਂ ਔਰ ਸਾਰਿਆਂ ਦੇ ਪਾਈਪਾਂ ਪਈਆਂ ਪਾਈਪਾਂ ਜਿੱਦਾਂ ਸੀਵਰੇਜ ਹਰੇਕ ਆਹ ਛੋਟੀ ਵੱਡੀ ਗਲੀ ਦੇ ਵਿੱਚ ਸੀਵਰੇਜ ਪਿਆ ਚੇਅਰਮੈਨ ਰਣਧੀਰ ਸਿੰਘ ਬਲਾਕ ਸੰਮਤੀ ਮੋਗਾ ਬਨ ਨਗਰ ਚੂੜਚੱਕ ਜਿਹੜਾ ਨਵਾਂ ਹੈ ਉਹਦੇ ਵਿੱਚ ਸੰਗਤਾਂ ਦਾ ਇਕੱਠ ਕੀਤਾ ਸੀ ਕਿਉਂਕਿ ਕੋਈ ਸਰਕਾਰ ਦੀ ਪ੍ਰਪੋਜ਼ਲ ਚੱਲੀ ਆ ਵੀ ਪੰਚਾਇਤਾਂ ਘਟਾ ਕੇ ਵੀ ਇਕੱਠੀਆਂ ਕੀਤੀਆਂ ਜਾਣ ਪੰਚਾਇਤਾਂ ਵੱਡੇ ਪਿੰਡਾਂ ਨੂੰ ਅਤੇ ਜਿੱਥੇ ਦੋ ਪੰਚਾਇਤਾਂ ਉਹਨਾਂ ਨੂੰ ਇੱਕ ਕੀਤਾ ਜਾਵੇ ਉਸ ਕਰਕੇ ਉਸ ਸੰਬੰਧ ਵਿੱਚ ਅਸੀਂ ਸੰਗਤਾਂ ਨੂੰ ਪੁੱਛਿਆ ਸੀਗਾ ਵੀ ਸੰਗਤਾਂ ਕੀ ਜਨਤਾ ਕੀ ਕਰਨਾ ਚਾਹੁੰਦੀ ਸੰਗਤਾਂ ਦੀ ਕੀ ਮੰਗ ਆ ਅਤੇ ਸੰਗਤਾਂ ਨੇ ਨਿਰਵਿਰੋਧ ਸਮਰਥਨ ਦਿੱਤਾ ਵੀ ਅਸੀਂ ਬਿਲਕੁਲ ਦੋ ਪਿੰਡ ਚਾਹੁੰਦੇ ਸਾਡੇ ਦੋ ਪਿੰਡ ਪੰਚਾਇਤਾਂ ਬਣੀਆਂ ਹੋਈਆਂ ਅਸੀਂ ਆਪਦੀਆਂ ਦੋ ਪੰਚਾਇਤਾਂ ਹੀ ਚਾਹੁੰਦੇ ਹਾਂ ਬੇਨਤੀ ਆ ਸਰਕਾਰ ਨੂੰ ਵੀ ਇਹੋ ਜਿਹੀ ਕਾਰਵਾਈ ਨਾ ਕੀਤੀ ਜਾਵੇ ਕਿ ਸਾਡੇ ਪਿੰਡ 'ਚ ਇੱਕ ਪੰਚਾਇਤ ਬਣਾਈ ਜਾਵੇ ਕਿਉਂਕਿ ਸਾਡੇ ਪਿੰਡ ਦੀ ਜਨਰੇਸ਼ਨ ਆ ਜਿਹੜੀ 3300-3400 ਵੋਟ ਸਾਡੇ ਪਿੰਡ ਦੀ ਅਤੇ ਦੂਜੇ ਪਿੰਡ ਦੀ ਹੈਗੀ ਆ ਤਕਰੀਬਨ 3400-3500 ਤਕਰੀਬਨ 6,500-7,000 ਵੋਟ ਆ ਤਕਰੀਬਨ ਅਤੇ ਇੰਨੀ ਵੋਟ ਨੂੰ ਡੀਲ ਕਰਨੀ ਬਹੁਤ ਔਖੀ ਇੱਕ ਬੰਦੇ ਨੂੰ ਅਤੇ ਜਿਹੜੇ ਦੋ ਸਰਪੰਚ ਬਣਦੇ ਆਪਦੇ ਆਪਦੇ ਪਿੰਡ ਦੀ ਡੀਲਿੰਗ ਕਰਦੇ ਨਾਲੇ ਗਰਾਂਟ ਵੀ ਡਬਲ ਆਉਂਦੀ ਹੈ ਪਿੰਡ ਦਾ ਫਾਇਦਾ ਵੀ ਇਹ 'ਚ ਕਈ ਕੰਮਾਂ 'ਚ ਫਾਇਦਾ ਨਗਰ ਨੂੰ ਜੀ ਅਤੇ ਉਹ ਬੇਨਤੀ ਆ ਨਗਰ ਪੰਚਾਇਤ ਨਗਰ ਵੱਲੋਂ ਸਾਰੀ ਪੰਚਾਇਤ ਸਾਡੇ ਨਾਲ ਹਾਜ਼ਰ ਸੀ ਅਤੇ ਉਹ ਸੰਗਤਾਂ ਵੱਲੋਂ ਬੇਨਤੀ ਆ ਵੀ ਸਾਡੀ ਪਿੰਡ ਦੀ ਪੰਚਾਇਤ ਨੂੰ ਅਲੱਗ ਹੀ ਰੱਖਿਆ ਜਾਵੇ ਨਾ ਕਿ ਇਕੱਠੇ ਕੀਤਾ ਜਾਵੇ।